ਪੰਜਾਬੀ ਫਿਲਮਾਂ ਦੇ ਮਸ਼ਹੂਰ ਐਕਟਰ ਤੇ ਕਾਮੇਡੀਅਨ ਕਲਾਕਾਰ ਜਸਵਿੰਦਰ ਭੱਲਾ ਤੇ ਉਹਨਾਂ ਦਾ ਪਰਿਵਾਰ ਅੱਜ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ। ਮੀਡੀਆ ਨਾਲ ਗੱਲਬਾਤ ਦੇ ਦੌਰਾਨ ਜਸਵਿੰਦਰ ਭੱਲਾ ਨੇ ਕਿਹਾ ਕਿ ਜਦੋਂ ਵੀ ਬੱਚੇ ਫੌਰਨ ਤੋਂ ਪੰਜਾਬ ਘਰ ਵਾਪਸ ਆਉਂਦੇ ਨੇ ਤੇ ਅਸੀਂ ਸ਼੍ਰੀ ਦਰਬਾਰ ਸਾਹਿਬ ਦਰਸ਼ਨਾਂ ਨੂੰ ਜ਼ਰੂਰ ਆਪਣੇ ਪਰਿਵਾਰ ਦੇ ਨਾਲ ਆਈਦਾ ਹੈ ਔਰ ਜੋ ਸੁੱਖ ਸ਼ਾਂਤੀ ਇੱਥੇ ਆ ਕੇ ਮਿਲਦੀ ਹੈ ਸ਼ਾਇਦ ਹੀ ਕਿਤੇ ਹੋਰ ਮਿਲਦੀ ਹੋਵੇ। ਕੀ ਗੱਲਬਾਤ ਹੋਰ ਹੋਈ ਹੈ ਵੇਖਦੇ ਹਾਂ ਪੂਰੀ ਖਬਰ। ਦੇਖੋ ਜੀ, ਮੇਰੀ ਫੈਮਿਲੀ ਆਈ ਹੋਈ ਸੀਗੀ ਬਾਹਰੋਂ ਅਤੇ ਉਹਨਾਂ ਨਾਲ ਮੱਥਾ ਟੇਕਣ ਦਾ ਹਰ ਵਾਰੀ ਜਦੋਂ ਵੀ ਆਉਂਦੇ ਨੇ ਉਦੋਂ ਪਲੈਨ ਬਣਦਾ ਹੀ ਹੈ ਜੀ। ਸੋ ਅੱਜ ਵੀ ਗਾਣਾ ਦਿਨ ਸੀਗਾ ਜੀ, ਅੱਜ ਪਹੁੰਚੇ ਹਾਂ ਇੱਥੇ ਅਤੇ ਮਤਲਬ ਹਮੇਸ਼ਾ ਪੋਜ਼ਿਟਿਵਿਟੀ ਆਉਂਦੀ ਹੈ ਜਦੋਂ ਦਰਬਾਰ ਸਾਹਿਬ ਆਉਂਦੇ ਹਾਂ ਅਤੇ ਅੱਜ ਵੀ ਬਹੁਤ ਸਕੂਨ ਮਿਲਿਆ। ਹਾਲਾਂਕਿ ਗਰਮੀ ਇੰਨੀ ਸੀਗੀ ਪਰ ਇੱਥੇ ਆ ਕੇ ਜਿਹੜੀ ਵਾਈਬ ਹੁੰਦੀ ਹੈ ਬਹੁਤ ਪੋਜ਼ਿਟਿਵ ਹੁੰਦੀ ਹੈ ਜੀ। ਸੋ ਬੜਾ ਆਨੰਦ ਆਇਆ ਜੀ। ਪ੍ਰੋਜੈਕਟ ਬਸ ਸਾਰੇ ਨੇ ਜੀ, ਅੱਗੇ ਹੁਣ ਦੋ ਤਿੰਨ ਲਾਈਨ ਆਪਣੇ ਤਾਂ ਉਹਦੇ ਬਾਰੇ ਜਲਦੀ ਦੱਸ ਦਿਆਂ ਜੀ। ਅੱਜ ਦਰਬਾਰ ਸਾਹਿਬ ਜੀ, ਮੈਂ ਪੁਖਰਾਜ ਭੱਲਾ, ਮੇਰੀ ਫੈਮਿਲੀ ਪੁਖਰਾਜ ਦੀ ਫੈਮਿਲੀ ਸਾਰੇ ਇਕੱਠੇ ਹੋ ਕੇ, ਮੇਰੀ ਬੇਟੀ ਨੌਰਵੇ ਤੋਂ, ਸਨ ਇਨ ਲਾਅ, ਬੱਚੇ ਸਾਰੇ, ਮੇਰੇ ਮੰਮਾ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਵਾਈਫਾਈ ਨਾਲ। ਸੋ ਮਕਸਦ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਔਰ ਇੱਕ ਹੋਰ ਲਾਲਚ ਪਰਮਾਤਮਾ ਦਾ ਆਸ਼ੀਰਵਾਦ ਲੈਣਾ, ਬਲੈਸਿੰਗਸ ਲੈਣੀਆਂ, ਕਿਉਂਕਿ ਪੁਖਰਾਜ ਭੱਲਾ ਅਤੇ ਮੇਰੀ ਫਿਲਮ ਤੇਰੀਆਂ ਮੇਰੀਆਂ ਹੇਰਾ ਫੇਰੀਆਂ 18 ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਆ। ਸੋ ਲੋੜ ਹੈ ਪਰਮਾਤਮਾ ਦੇ ਆਸ਼ੀਰਵਾਦ ਦੀ, ਉਹ ਅਸੀਂ ਬਲੈਸਿੰਗ ਲਈ ਅਰਦਾਸ ਕਰ ਰਹੇ ਹਾਂ। ਬਾਕੀ ਆਮ ਜਨਤਾ ਨੂੰ, ਫੈਨਸ ਨੂੰ ਬੇਨਤੀ ਆ ਕਿ ਸਿਨੇਮੇ ਵਿੱਚ 18 ਅਗਸਤ ਨੂੰ ਫਿਲਮ ਦੇਖਣ ਜ਼ਰੂਰ ਪਹੁੰਚਿਓ ਔਰ ਤੁਹਾਡੇ ਫੀਡਬੈਕ ਦਾ ਇੰਤਜ਼ਾਰ ਰਹੇਗਾ ਕਿ ਤੁਹਾਨੂੰ ਫਿਲਮ ਕਿਸ ਤਰ੍ਹਾਂ ਦੀ ਲੱਗੀ। ਬਹੁਤ ਬਹੁਤ ਧੰਨਵਾਦ, ਥੈਂਕ ਯੂ।